ਸਾਰੇ ਵੀਰਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਆਪਣੇ ਕੋਲੇ ਆਹ ਟਰੈਕਟਰ ਹੈ। ਇਸ ਟਰੈਕਟਰ ਦੇ ਆਪਾਂ ਫਾਈਬਰ ਹੁੱਡ ਤੇ ਨਾਲ ਐਂਪ ਲਾ ਕੇ ਦੇਣਾ। ਜਿਹੜੀ ਫਾਈਬਰ ਹੈ ਵੀਰੋ ਉਹ A1+ ਟੋਪ ਮਾਡਲ ਹੈ ਤੇ ਜਿਹੜਾ ਆਪਾਂ ਐਂਪ ਲਾ ਕੇ ਦੇਣਾ ਹੈ ਉਹ 4 सबवूफर है 16 इंची ਤੇ 16 स्पीकर वाला ਵੱਡਾ ਸੈੱਟ ਲਾ ਕੇ ਦੇਣਾ। ਤੇ ਵੀਰੋ ਅੱਜ ਆਪਾਂ ਦੱਸਾਂਗੇ ਵੀ ਟਰੈਕਟਰ ਦੇ ਫਾਈਬਰ ਹੁੱਡ ਕਿਵੇਂ ਲੱਗਦਾ ਹੈ ਤੇ ਕਿਵੇਂ ਉਹਦੀ ਫਿਟਿੰਗ ਹੁੰਦੀ ਆ। ਤੇ ਵੀਰੋ ਦੇਖਣ ਲਈ ਬਣੇ ਰਹੋ ਵੀਡੀਓ ਤੇ ਐਂਡ ਤੱਕ।
ਤੇ ਵੀਰੋ ਆਹ ਇਹਦਾ ਸਬਵੂਫਰ ਹੈ 16/4 ਦਾ। ਤੇ ਵੀਰੋ ਆਪਾਂ ਇਹ ਸੈੱਟ ਰੱਖਣ ਵਾਸਤੇ ਪਾਈਪ ਦੇ ਉੱਤੇ 2x2 ਦੀ ਐਂਗਲ ਲਾਵਾਂਗੇ ਤੇ ਥੱਲੇ ਸਪੋਰਟ ਲਾ ਕੇ ਆਹ ਸੈੱਟ ਉੱਤੇ ਰੱਖਾਂਗੇ, ਜਿਹਦੇ ਕਾਰਨ ਆਹ ਹਿੱਲੂਗਾ ਨਹੀਂ।